ਆਸਮਾਨੀ ਬਿਜਲੀ ਡਿੱਗਣ ਦੇ ਨਾਲ ਕਈ ਘਰਾਂ ਦਾ ਵੱਡਾ ਨੁਕਸਾਨ ਹੋਇਆ ਹੈ। ਕਿਹਾ ਜਾ ਰਿਹਾ ਹੈ ਕਿ ਲਗਾਤਾਰ ਹੋ ਰਹੀ ਬਰਸਾਤ ਨੇ ਜਿੱਥੇ ਲੋਕਾਂ ਨੂੰ ਕੰਬਣੀ ਛੇੜ ਦਿੱਤੀ ਹੈ, ਉੱਥੇ ਹੀ ਆਸਮਾਨੀ ਬਿਜਲੀ ਵੀ ਲੋਕਾਂ ਦੇ ਲਈ ਮੁਸੀਬਤਾਂ ਦਾ ਕਾਰਨ ਬਣਦੀ ਨਜ਼ਰ ਆ ਰਹੀ ਹੈ। ਦੱਸ ਦਈਏ ਕਿ ਬੀਤੇ ਦਿਨਾਂ ਜਿੱਥੇ ਲਗਾਤਾਰ ਪੰਜਾਬ ਦੇ ਵੱਖ ਵੱਖ ਇਲਾਕਿਆਂ ਦੇ ਵਿੱਚ ਭਾਰੀ ਬਰਸਾਤ ਹੋਈ, ਉੱਥੇ ਹੀ ਬਿਜਲੀ ਲਿਸ਼ਕਣ ਦੇ ਵੀ ਮਾਮਲੇ ਸਾਹਮਣੇ ਆਏ ਨੇ ਅਤੇ ਕਈ ਥਾਵਾਂ ਦੇ ਉੱਤੇ ਬਿਜਲੀ ਵੀ ਡਿੱਗੀ ਹੈ, ਜਿਸ ਦੇ ਕਾਰਨ ਇੱਕ ਨੌਜਵਾਨ ਦੀ ਮੌਤ ਹੋਈ ਹੈ। ਉੱਥੇ ਹੀ ਦੂਸਰੀ ਖਬਰ ਮੋਗਾ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਕਈ ਘਰਾਂ ਦੇ ਉੱਤੇ ਬਿਜਲੀ ਡਿੱਗੀ ਹੈ ਅਤੇ ਬਿਜਲੀ ਦੇ ਜਿਹੜੇ ਉਪਕਰਨ ਸੀ ਉਹਨਾਂ ਦੇ ਘਰ ਦੇ ਵਿੱਚ ਪਏ ਹੋਏ ਉਹ ਖਰਾਬ ਹੋ ਗਏ ਨੇ। ਹਾਲਾਂਕਿ ਬਿਜਲੀ ਡਿੱਗਣ ਦੀ ਇੱਕ ਤਸਵੀਰ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਜੋ ਬੱਚੇ ਖੇਡ ਰਹੇ ਨੇ ਗਲੀ ਦੇ ਵਿੱਚ ਉਹਨਾਂ ਦਾ ਵੱਡਾ ਬਚਾਅ ਹੋਇਆ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਬਿਜਲੀ ਡਿੱਗੀ ਤੁਰੰਤ ਉਸ ਤੋਂ ਬਾਅਦ ਬੱਚੇ ਇੱਧਰ ਉੱਧਰ ਹੋ ਗਏ। ਹਾਲਾਂਕਿ ਛੱਤ ਦੇ ਨੀਚੇ ਜਾ ਕੇ ਉਹਨਾਂ ਦੇ ਵੱਲੋਂ ਆਸਰਾ ਲਿਆ ਜਾਂਦਾ ਅਤੇ ਤੁਰੰਤ ਹੀ ਕਿਹਾ ਜਾ ਰਿਹਾ ਹੈ ਕਿ ਮੌਕੇ ਦੇ ਉੱਤੇ ਕਈ ਘਰਾਂ ਦੇ ਮੀਟਰ ਵੀ ਸੜੇ ਨੇ। ਤਾਂ ਦੱਸ ਦਈਏ ਕਿ ਖਬਰ ਮੋਗਾ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਇਲਾਕੇ ਦੇ ਵਿੱਚ ਬਿਜਲੀ ਡਿੱਗੀ ਹੈ, ਕਈ ਘਰਾਂ ਦੇ ਬਿਜਲੀ ਦੇ ਉਪਕਰਨ ਅਤੇ ਮੀਟਰ ਵੀ ਸੜੇ ਨੇ। ਉੱਥੇ ਹੀ ਕਿਹਾ ਜਾ ਰਿਹਾ ਕਿ ਜੋ ਬੱਚੇ ਨੇ ਉਹ ਇਸ ਹਾਦਸੇ ਦੇ ਵਿੱਚ ਵਾਲ ਵਾਲ ਬਚੇ ਨੇ। ਹਾਲਾਂਕਿ ਇਸ ਦੌਰਾਨ ਇੱਕ ਤਸਵੀਰ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਇਹ ਬਿਜਲੀ ਕਈ ਮਕਾਨਾਂ ਦੇ ਉੱਤੇ ਗਿਰੀ ਹੈ। ਪਰ ਗਨੀਮਤ ਰਹੀ ਹੈ ਕਿ ਕਿਸੇ ਦੇ ਵੀ ਜਾਨੀ ਨੁਕਸਾਨ ਦੀ ਖਬਰ ਸਾਹਮਣੇ ਨਹੀਂ ਆਈ ਹੈ। ਕੱਲ੍ਹ 5:30 ਵਜੇ ਬਹੁਤ ਜ਼ੋਰ ਦੀ ਬਿਜਲੀ ਕੜਕੀ ਪਹਿਲੇ ਤਾਂ, ਫਿਰ ਗਿਰੀ, ਜਿਹਦੇ ਨਾਲ ਬਾਹਰ ਬੱਚੇ ਖੇਡ ਰਹੇ ਸੀ, ਬੱਚੇ ਇੱਕਦਮ ਭੱਜ ਗਏ ਆਪਣੇ ਆਪਣੇ ਘਰਾਂ ਨੂੰ, ਅਤੇ ਜਿਹੜੇ ਘਰਾਂ ਦੇ ਵਿੱਚ LCDs ਲੱਗੀਆਂ ਸੀ ਉਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਕਿਵੇਂ ਪਤਾ ਲੱਗਾ ਬਿਜਲੀ ਗਿਰੀ ਹੈ? ਕਾਫੀ ਆਵਾਜ਼ ਆਈ ਸੀ, ਬਹੁਤ ਤੇਜ਼ ਆਵਾਜ਼ ਆਈ, ਬਹੁਤ ਘੱਟੋ ਘੱਟ 3 ਵਾਰੀ ਆਵਾਜ਼ ਆਈ ਬਿਜਲੀ ਗਿਰਨ ਦੀ। ਬੱਚੇ ਬਾਹਰ ਹੀ ਖੇਡਦੇ ਸੀ, ਬੱਚਿਆਂ ਦੇ ਪੈਰਾਂ ਦੇ ਕੋਲ ਹੀ ਗਿਰੇ, ਬਟ ਬੱਚੇ ਬਚ ਗਏ। ਨੁਕਸਾਨ LEDs ਹੋਈਆਂ, ਕਿਸੇ ਦੀ ਮੋਟਰ ਸੜ ਗਈ, ਕਿਸੇ ਦੀ LED ਸੜ ਗਈ, ਇਹੀ ਨੁਕਸਾਨ ਹੋਇਆ, ਕਿਸੇ ਕੈਮਰਾਜ ਹੋ ਗਏ। ਬਿਜਲੀ ਗਰੀ ਇੱਥੇ ਬੱਚੇ ਖੇਡਦੇ ਸੀ, ਮੈਂ ਅੰਦਰ ਕੰਮ ਕਰੀ ਜਾਂਦਾ ਸੀ ਅਤੇ ਇੱਕਦਮ ਝਟਕਾ ਲੱਗਾ, ਮੈਂ ਕੰਮ ਕਰਦੇ ਕਰਦੇ ਤੋਂ ਗਰੈਂਡਰ ਛੁੱਟ ਗਿਆ ਮੇਰੇ ਹੱਥ। ਕਿੰਨਾ ਕਸਰ ਸੀਗਾ ਬਿਜਲੀ ਦਾ? ਬਿਜਲੀ ਦਾ ਬਹੁਤ ਜ਼ਿਆਦਾ ਝਟਕਾ ਲੱਗਾ ਜੀ, ਉਹ ਨਵਾਂ ਗਰੈਂਡਰ ਲਿਆਂਦਾ ਅਤੇ ਉਹਦੇ ਨਵੇਂ ਦਾ ਗਰੈਂਡਰ ਤੋਂ ਮੈਨੂੰ ਝਟਕਾ ਲੱਗਾ। ਕੁਛ ਨਹੀਂ, ਸ਼ਾਮ ਨੂੰ ਜਦੋਂ ਥੋੜ੍ਹਾ ਜਿਹਾ ਬਰਸਾਤ ਦਾ ਮੌਸਮ ਹੋਇਆ ਅਤੇ ਇੱਕੋ ਦਮ ਬਿਜਲੀ ਕੜਕੀ, ਪਹਿਲੇ ਵਾਰ ਤਾਂ ਕੋਈ ਨੁਕਸਾਨ ਨਹੀਂ ਹੋਇਆ, 5 ਮਿੰਟ ਬਾਅਦ ਦੁਬਾਰਾ ਜਦੋਂ ਬਿਜਲੀ ਕੜਕੀ ਬੱਚੇ ਖੇਲੀ ਜਾਂਦੇ ਸੀ ਗਲੀ 'ਚ, ਸਾਰੇ ਖੜ੍ਹੇ ਸੀਗੇ ਅਤੇ ਇੱਕੋ ਦਮ ਬਿਜਲੀ ਗਿਰੀ ਅਤੇ ਬੱਚੇ ਸਾਰੇ ਭੱਜ ਗਏ, ਬਚਾਅ ਹੋ ਗਿਆ, ਕੁਦਰਤੀ ਪਰਮਾਤਮਾ ਨਾਲ ਹੀ ਖੜ੍ਹਾ ਸੀਗਾ ਬੱਚਿਆਂ ਦੇ, ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ। ਹਾਂ, ਥੋੜ੍ਹਾ ਬਹੁਤਾ ਸਮਾਨ ਦਾ ਜ਼ਰੂਰ ਨੁਕਸਾਨ ਹੋਇਆ ਸਾਰੀ ਗਲੀ 'ਚ, ਕਿਸੇ ਦੀ LCD ਸੜੀ ਹੈ, ਕਿਸੇ ਦਾ TV ਸੜ ਗਿਆ, ਅਤੇ ਮੇਰੇ ਵੀ ਦੋ, ਇੱਕ LCD ਅਤੇ ਇੱਕ TV, ਇੱਕ ਪਾਣੀ ਵਾਲੀ ਮੋਟਰ ਜਿਹੜੀ ਉਹ ਖਰਾਬ ਹੋ ਗਈ ਬੈੱਲ, ਉਹ ਨੁਕਸਾਨ ਹੋਇਆ ਅਤੇ ਅਦਰਵਾਈਜ਼ ਪਰਮਾਤਮਾ ਦਾ ਬਹੁਤ ਬਚਾਅ ਰਿਹਾ ਵੀ ਸਾਰੇ ਬੱਚੇ ਖੇਲੀ ਜਾਂਦੇ ਸੀਗੇ, ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਇਸੇ ਜਗ੍ਹਾ 'ਤੇ ਗਿਰੀ ਸੀਗੀ? ਹਾਂ, ਬਸ ਜਿੱਥੇ ਆਪਾਂ ਖੜ੍ਹੇ ਹਾਂ ਜੀ, ਜਿੱਥੇ ਆਪਾਂ ਖੜ੍ਹੇ ਹਾਂ ਬਿਲਕੁਲ ਇੱਥੇ ਗਿਰੀ ਸੀਗੀ ਜੀ। ਕਿੰਨਾ ਕਸਰ ਸੀਗਾ ਜਦੋਂ ਬਿਜਲੀ ਗਿਰੀ? ਬਹੁਤ ਜ਼ਿਆਦਾ ਸੀਗਾ ਜੀ, ਉਹ ਤਾਂ ਇੱਕੋਦਮ ਕਿਸੇ ਦੀਆਂ ਕੁਦਰਤੀ ਅੱਖਾਂ ਵੀ ਨਹੀਂ ਗਈਆਂ ਬੱਚਿਆਂ ਦੀਆਂ, ਨਹੀਂ ਤਾਂ ਅਦਰਵਾਈਜ਼ ਅੱਖਾਂ 'ਚ ਪੈ ਜਾਂਦੀ ਉਹ, ਅੱਖਾਂ ਵੀ ਚਲੀਆਂ ਜਾ ਸਕਦੀਆਂ ਸੀਗੀਆਂ, ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਹਾਂ, ਮਾਲੀ ਨੁਕਸਾਨ ਹੋਇਆ ਥੋੜ੍ਹਾ ਬਹੁਤ, ਅਸੀਂ ਗਿਰਦੇ ਹੀ ਨਹੀਂ, ਸਾਡੇ ਆਪਦੇ ਸਾਰੇ ਬੱਚੇ ਬਚ ਗਏ ਗਲੀ ਦੇ, ਕੁਛ ਕੋਈ ਨੁਕਸਾਨ ਨਹੀਂ ਹੋਇਆ ਸੀ ਗਿਰਦੇ ਨੂੰ। ਜਗਦੀਸ਼ ਰਾਏ ਜਗਦੀਸ਼ ਜੀ, ਕੀ ਹੋਇਆ, ਕੀ ਗੱਲ? ਕੱਲ੍ਹ ਸ਼ਾਮੀ 5:45 ਵਜੇ ਇੱਕਦਮ ਲਾਈਟਨਿੰਗ ਹੋਈ, ਅੰਧੇਰਾ ਜਿਹਾ ਛਾ ਗਿਆ, ਬਿਜਲੀ ਡਿੱਗੀ, ਜਿਹਦੇ ਨਾਲ ਲੋਕਾਂ ਦਾ ਕਾਫੀ ਨੁਕਸਾਨ ਹੋਇਆ, LCDs, TV, ਫਰਿੱਜ ਸੜ ਗਏ, ਔਰ ਬੱਚੇ ਖੇਡ ਰਹੇ ਸੀਗੇ ਗਲੀ ਦੇ ਵਿੱਚ, ਲੱਕੀਲੀ ਬੱਚੇ ਬਚ ਗਏ। ਹਾਂਜੀ, ਕਿਸਮਤ ਅੱਛੀ ਸੀਗੀ ਗਲੀ ਵਾਲਿਆਂ ਦੀ ਵੀ ਅਤੇ ਬੱਚਿਆਂ ਦੀ ਵੀ, ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਐਲਸੀਡੀਆਂ ਟੀਵੀਆਂ ਇਹ ਸਾਰੀਆਂ ਸੜ ਗਈਆਂ। ਤੁਹਾਡਾ ਕੀ ਸੜਿਆ ਜੀ? ਐਲਈਡੀ ਸੜ ਗਈ ਸਾਰੀ। ਜ਼ਿਆਦਾ ਨੁਕਸਾਨ ਤਾਂ ਨਹੀਂ ਹੋਇਆ? ਨਹੀਂ, ਬਸ ਸੜ ਗਈ ਉਹ, ਦਿੱਤੀ ਰਿਪੇਅਰ ਕਰਨੀ, ਦੇਖੋ ਕੀ ਕਿੰਨਾ।